हाँ जी सारे सत श्री अकाल जी। वीडियो तो होर करनी सी पर मैसेज बहुत ज्यादा आई जाते भी भाजी असी यूक्रेन जाना, असी यूक्रेन जाना ते तुहानू सारे नू दिखाउणा जी यूक्रेन का कितना अप्लाई कर सकते हैं। जो भी है जिसने जाना जाओ जी, अपनी कोई जिम्मेवारी नहीं गी। सारे पासे वीडियो शेयर करो, ज्यादा लंबी नहीं वीडियो होनी, सारे परिवारिक ग्रुपां च भेजो। थानू दिखाना यूक्रेन तुसी कितना जा सकते, स्टेप बाय स्टेप सौखा ही आ। फार्म भर दो जे तो उन्हीं सद लिया ठीक है, नहीं ना सी। बाकी बाई जी दो तीन चीजा होर बाई जी, एक तो सरी च नैनी चाहिए है, 3,000 तो 3,500 डालर मिलेगा। 8 घंटे भी नहीं काम बाई जी, दो कुड़ियां आ 12 साल की 3 साल की, उन्होंने रोटी पानी तो घर च बन जा झाड़ू पोचा, तो प्रीयस कार भी चला मिलेगी जे लसेंस है तो सब तो वधिया। 3,000 3,500 सरी च नैनी नू कोई नहीं दिंदा, मेरी जिम्मेवारी अपना खास यार दोस्त ही आ उन्हू चाहिए है नैनी। तो एक डेस्क पर बहन ली कुड़ी चाहिए है सरी च ही, हाँ जी मेरा वह भी भराई आ, उदा नक्शे बनाने का काम है तो उन्हू चाहिए आ। तो एक सानू मुंडा जा कुड़ी मैनू चाहिए, रेडियो से 20 तो 25 डालर घंटे दिते जाएंगे, एक दिन च 2 घंटे का काम है जी, सोम तो शुक्रवार। सो 10 घंटे हो गए सोम तो शुक्रवार, हाँ जी महीने च 4 वीक होंगे, सो 40 घंटिया का 1,000 रुपया बाई जी, 25 डालर के हिसाब ना माड़ा नहीं। सो मैं थोड़ा दसूंगा तुम ना तिना चीज़ा लिए संपर्क कितने करना, तो यूक्रेन का वीजा तुम वीजे की लड़ ही नहीं, कि फार्म है मैं थोड़ा दिखा सौखा ही है। सारे पासे वीडियो शेयर करो, तो नैनी चाहिए है रेडियो लिए, मैनू मुंडा जा कुड़ी चाहिए सरी तो, ते अपने नक्शे वाले बाई नू कुड़ी चाहिए है मोहरे डेस्क पर बहन लिए, हाँ जी कॉलों गुलों करने लिए जड़िया होंगे थानू पता है ना भाई, मतलब किसी की कॉल आँगी काम लिए जो भी, हाँ जी। तो आ जाओ जी थानू दिखाने यूक्रेन का, हूँ सारे पासे वीडियो सारे ग्रुपां सारे तक वट्सएप सारे कही जाते भाजी मैं जाना मलदोवे की प्रेजीडेंट संधुआं की कुड़ी ने संधुआं की कुड़ी नहीं वैसे वह ना है जी माया सें कली ओ है नहीं सेंडू भाई, इदा लगता है भी वह पंजाबी है, संधुआं की कुड़ी है पर लाइक ना वह थाना की है माया संडू SANDU संडू है। सो हम थानू दिखाने यूक्रेन का कि अपलाई होना, आ जाओ टीवी पर थानू दिखा तुम्हें की करना, सारे पासे शेयर करो बाई जी, मेरी कोई जिम्मेवारी नहीं बाई जी, जे कोई जाके उत्थे शहीद हो गया पिंदी ने दस्या सी आपां देख के गए हाँ अपने रिस्क ते जायो, मैं बस इतना दस दिना भाई अपलाई किदा होना तुम्हें की। मैं पहले लिंक भी पा दिना, मैं लिंक कितने पाऊँगा वह भी दिखा दिना हाँ। सो तुम की भरना अपने सर्च च पाना यूक्रेन वीज़ा इनसाइडर, हाँ जी ये दो चीज़ा लिखनिया तो अपनी आ जानी जी, एक साइट आ इनसाइडर तो इन्हें इतने फिर ये उपर ही आ जानी है, तो इतने सारे लिंक दिते हो इतने क्लिक करके उन्हें न्यूज़ दी हुआ भी राष्ट्रपति ने पाता जी 1 तरीक तो वीजे की लड़ नहीं, हाँ जी। सो वीज़ा फ्री वह जोन आ, वीजे की लड़ नहीं उत्थे, हाँ जी तुम जा सकते हैं। तो फार्म साइन करते से उन्हें यूक्रेनियन प्रेजीडेंट ने, इतने नीले अक्षर चाह बखरा बखरा उत्ते सारा कुछ शो हो जाना, तो उत्ते आ जाना जी एप्लीकेशन टू जॉइन। सो एप्लीकेशन टू जॉइन तो तुम क्लिक कर देना ए इदा। सो यह PDF फाइल आ जी, इदा थोड़ा किसी समा लावेगी 5-7-10 सेकेंट जो भी आ, तो इदा ओपन हो जानी है, हाँ जी। तो थानू दिखाना है जी इतने ओपन हो जानी है, तो उन्हीं उत्ते अपनी यूक्रेन वाले ने ईमेल दी हो सारा भर के थानू इतने दिखा देना ओपन हो जानी। सो इन्ना क टाइम यह लावेगी, हाँ जी ये ना सोचो आ देखो खुल गई, सो उत्थे क्लीयर नहीं, सो आप इतने दिखा दें। सो देखो जी उन्हें ना पूछा थोड़ा डेट ऑफ बर्थ, सिटीजनशिप कितने की, हाँ जी पासपोर्ट का टैलीफोन नंबर, थोड़ा ईमेल एड्रैस, हाँ जी बाकी होर जे थोड़ी क्रिमिनल हिस्ट्री, जे थानू कोई हथियार चलाना आता वट एवर। तो आया जी इन्हों का defenders@ukraine.gmail.com, इतने तुम्हें यह मेल कर देनी ये वाली फाइल सारी भर के, सोनी थानू रिप्लाई कर देना defenders@ukr उत्ते, जो इतने खोलना थानू दिसी जानी defenders@ukr.gmail.com, इतने तुम यह भर के सारा ही फार्म उन्होंने भेज देना, थोड़ी किस्मत चो यार यूक्रेन का रोटी पानी तो मिल जूगा, तो नहीं ना सही, हाँ जी। तो वैसे मैं लिंक भी पा दिना आ, वो लिंक तुम कितने देख सकते हैं थोड़ा दिखा दिना जी, अपना दूजा पेज है क्योंकि इसी पेज पर कमेंट पाने पता नहीं लगना, एक अपना दूजा पेज है जी हिंदी जसवाल आ जोड़ा दूजा, जीते मेरी ट्रूडो जी नाल फोटो आ जीते बैन लग्या 26 जनवरी इतने मैं शेयर करती आ। सो ये कमेंटा क्योंकि इतने देखो कोई भी कमेंट नहीं, ये कमेंट च मैं लिंक पा दूंगा सब तो उत्ते, कमेंट च तुसी लिंक देख लियो, तो इदा तुम बाई जी कर लियो भर लियो, तो बाकी थोड़ा दाना पानी है तो किस्मत आ बाई जी। आप फिर दिखाता जी यूक्रेन वीज़ा इनसाइडर भरियो, सर्च करो तो यह insider.com साइट आ, तो उन्हें इदा पाया आ नीली धारी जी, तो आ जाना लिखा होया भाई एप्लीकेशन टू जॉइन, हाँ जी एप्लीकेशन टू आ देखो सॉरी एप्लीकेशन टू जॉइन ते क्लिक करके ए वाली यह खुल जानी है, तो फाइल जी तो इनू आप कर देना, तो बाकी फिर बाई जी जाता जाता
ਤੇ ਸੱਚ ਤੁਹਾਡੇ ਲਈ ਖੁਸ਼ੀਆਂ ਹੀ ਖੁਸ਼ੀਆਂ। ਇੱਕ ਆਪਣੇ ਕੈਨੇਡਾ ਤੋਂ ਮੈਡਮ ਜੀ ਇਮੀਗ੍ਰੇਸ਼ਨ ਵਾਲੇ ਲੁਧਿਆਣੇ ਆਏ ਹੋਏ ਆ, ਵੀਜ਼ਾ ਆਫਿਸ ਦੇ ਸਾਹਮਣੇ ਉਹਨਾਂ ਦਾ ਆਫਿਸ ਆ ਉੱਥੇ ਲੁਧਿਆਣੇ, ਉਹ ਵੀ ਦੱਸਾਂਗਾ। ਉੱਥੇ ਜਾ ਕੇ ਤੁਸੀਂ ਪੁੱਛ ਸਕਦੇ ਬਾਈ ਜੀ ਸਾਡਾ ਕੈਨੇਡਾ ਦਾ ਲੱਗ ਸਕਦਾ ਜਾਂ ਨਹੀਂ, ਕੋਈ ਚਾਰਜ ਨਹੀਂ, ਕੋਈ ਕੁਛ ਨਹੀਂ। ਸੋ ਉੱਥੇ ਜਾਇਓ ਜੀ ਵੀਜ਼ਾ ਆਫਿਸ ਦੇ ਕੋਲ ਲੁਧਿਆਣੇ ਤੇ ਉੱਥੇ ਪੁੱਛ ਲਿਓ। ਫਿਰ ਜਾਂਦਾ ਜਾਂਦਾ ਬਾਈ ਜੀ ਨੈਣੀ ਚਾਹੀਦੀ ਆ, ਹਾਂਜੀ, ਤੇ ਕਾਰ ਵੀ ਚਲਾਉਣ ਨੂੰ ਮਿਲੂਗੀ, ਸਾਰਾ ਕੁਛ ਹੈ ਨਾ ਬਈ, ਜੇ ਲਾਇਸੈਂਸ ਹੈਗਾ ਤਾਂ। ਬਾਕੀ ਦੋ ਤਿੰਨ ਕੁੜੀਆਂ ਆ, ਇੱਕ 12 ਸਾਲ ਦੀ, ਇੱਕ 10 ਸਾਲ ਦੀ। ਚਲੋ ਜਿਹੜੀਆਂ 12 ਤੇ 10 ਸਾਲ ਦੀਆਂ ਕੁੜੀਆਂ ਉਹਨਾਂ ਲਈ ਤਾਂ ਇੰਨੀ ਕੇਅਰ ਦੀ ਲੋੜ ਨਹੀਂ ਹੁੰਦੀ, ਸਭ ਨੂੰ ਪਤਾ ਹੀ ਇੱਕ 3 ਸਾਲ ਦੀ ਕੁੜੀ ਆ ਤੇ ਘਰ ਦੀ ਸਾਫ਼ ਸਫਾਈ ਕਰਨੀ ਆ, 5 ਦਿਨ ਕੰਮ ਆ। ਸੋ 3,3500 ਕੋਈ ਨਹੀਂ ਬਾਈ ਜੀ, ਸਰੀ 'ਚ ਨੈਣੀ ਨੂੰ ਦਿੰਦਾ ਤੇ ਗੱਡੀ ਵੀ ਚਲਾਉਣ ਨੂੰ ਨਹੀਂ ਦਿੰਦਾ, ਸਭ ਨੂੰ ਪਤਾ ਹੀ ਹੈ ਇੱਥੇ ਜਿਹੜੀਆਂ ਸਾਈਪ੍ਰਸ ਤੋਂ ਵਿਚਾਰੀਆਂ ਕੁੜੀਆਂ ਆਉਂਦੀਆਂ ਉਹਨਾਂ ਦਾ ਹਾਲ ਕੀ ਆ, ਹਾਂਜੀ। ਸੋ ਬਾਈ ਜੀ ਦੱਸ ਦਿਓ ਜੇ ਕਿਸੇ ਦੀ ਕੁੜੀ ਨੂੰ, ਧੀ ਭੈਣ ਨੂੰ ਕੰਮ ਚਾਹੀਦਾ ਨੈਣੀ 'ਚ ਸਰੀ ਦਾ, ਤੇ ਆਪਣੇ ਡੈਸਕ ਤੇ ਚਾਹੀਦਾ ਭਈ, ਜਿਹੜੀਆਂ ਹਾਂਜੀ ਨਕਸ਼ੇ ਵਾਲੇ ਬਾਈ ਦਾ ਕੰਮ ਆ, ਕੋਲਾਂ ਲੈਣੀਆਂ ਉਹਦੇ, ਕੰਮ ਚੱਲਦੇ ਆ ਗਾਂਹ ਪ੍ਰੋਜੈਕਟ, ਸੋ ਕੋਲਾਂ ਕਰਨੀਆਂ ਜੋ ਵੀ, ਹਾਂਜੀ। ਤੇ ਆਪਾਂ ਨੂੰ ਰੇਡੀਓ ਲਈ ਸੋਮ ਤੋਂ ਸ਼ੁੱਕਰਵਾਰ 2 ਘੰਟੇ ਦਾ ਕੰਮ ਆ ਮੇਰੇ ਰੇਡੀਓ ਤੇ, ਉਹ ਆਪਾਂ ਨੂੰ ਸਪੋਂਸਰ ਮਿਲੇ ਭਾਅ ਜੀ, ਕਹਿੰਦੇ ਭਈ ਅਪਗ੍ਰੇਡ ਕਰ ਥੋੜਾ ਕੰਮ। ਸੋ ਉਹ ਚਾਹੀਦਾ ਜੀ $20 ਤੋਂ $25 ਘੰਟੇ ਦੇ ਉਹਦੇ, ਸਾਡੇ ਵੱਲੋਂ ਮੇਰੇ ਵੱਲੋਂ ਆ। ਸੋ 3 ਜੋਬਾਂ ਸਰੀ ਜੀ ਤੁਹਾਡੇ ਸਾਹਮਣੇ ਦੱਸਤੀਆਂ ਆ, ਤੇ ਬਾਕੀ ਭਾਂਡੇ ਧੋਣ ਵਾਲੇ ਡਰਾਈਵਰ ਉਹ ਤਾਂ ਭਰਾਵੋ ਉਹ ਤਾਂ ਗੱਲਾਂ ਹੀ ਛੱਡੋ, ਮਿਲਦਾ ਹੀ ਨਹੀਂ ਪਿਆ ਕੋਈ। ਓਕੇ ਜੀ, ਤੇ ਯੂਕਰੇਨ ਦਾ ਤੁਹਾਨੂੰ ਦੱਸਤਾ ਆ, ਲਿੰਕ ਵੀ ਦੱਸਤਾ ਜੇ ਤੁਹਾਨੂੰ ਨਹੀਂ ਲੱਭਦਾ ਕਿੱਥੋਂ ਕਰ ਸਕਦੇ ਆ। ਤੇ ਓਕੇ, ਸਾਰੇ ਪਾਸੇ ਵੀਡੀਓ ਸ਼ੇਅਰ ਕਰਿਓ, ਤੇ ਜਾਂਦੇ ਜਾਂਦੇ ਤੁਹਾਨੂੰ ਇੱਕ ਹੋਰ ਗੱਲ ਦੱਸ ਜਮਾ ਜੀ, ਤੇ ਬਾਕੀ ਵੈਸੇ ਸਭ ਨੂੰ ਪਤਾ ਹੀ ਆ ਤੇ ਭਰਾਵੋ ਕਲਿੱਕਾਂ ਨਹੀਂ ਹੁੰਦੀਆਂ, ਕਰ ਦਿਆ ਕਰੋ, ਹਾਂਜੀ। ਸੋ ਕਰ ਦਿਆ ਕਰੋ, ਵੀਡੀਓ ਮੈਂ ਹੋਰ ਕਰਨੀ ਸੀ, ਕਲਿੱਕਾਂ ਨਹੀਂ ਹੁੰਦੀਆਂ, ਦਿਲ ਹੀ ਨਹੀਂ ਕੀਤਾ ਵੀਡੀਓ ਨੂੰ, ਮੈਂ ਕਿਹਾ ਚਲੋ ਹੋਰ 2 ਕੰਮ ਦੀਆਂ ਹੋਰ ਗੱਲਾਂ ਦੱਸ ਦਿੰਦੇ ਹਾਂ, ਹਾਂਜੀ। ਸੋ ਸਾਰੇ ਪਾਸੇ ਵੀਡੀਓ ਸ਼ੇਅਰ ਕਰਿਓ, ਤੇ ਬਾਕੀ ਬਾਈ ਜੀ ਮੇਰਾ ਤਾਂ ਜੀਗਰ ਦਾ 5-5 ਹਜ਼ਾਰ ਲੱਗ, ਮੈਂ ਹੀ ਯੂਕਰੇਨ ਨੂੰ ਚੜ੍ਹੀ ਜਾਵਾਂ, 5,000 ਰੁਪਈਆ ਕਹਿੰਦਾ ਭਰਾਵੋ, ਡਾਲਰ ਨਹੀਂ। ਸੋ ਇਹ ਜੀ ਹਿੰਦੀ ਸਵਾਲ ਸ਼ੇਅਰ 200 ਹੀ ਹੋਇਆ, ਵੱਧੋ ਵੱਧ ਕਰ ਦਿਓ ਭਰਾਵੋ, ਭਲਾ ਹੋ ਜੂ ਕਿਸੇ ਦਾ। ਇਹ ਸਾਰੀਆਂ ਵੀਡੀਓ 'ਤੇ 2 ਲਿੰਕ ਪਾਇਓ, ਇੱਕ ਹਿੰਦੀ ਰੇਡੀਓ CA, ਇੱਕ hindijaiswal.ca, hindijaiswal.ca 'ਤੇ ਤੁਸੀਂ ਨਿਊਜ਼ ਪੜ੍ਹ ਸਕਦੇ ਆ, ਦੇਖੋ ਜੀ hindijaiswal.ca, ਦੋਨਾਂ ਸਾਈਟਾਂ 'ਤੇ ਲੌਕ ਲੱਗੇ ਹੋ ਆ ਸਪੈਸ਼ਲ, ਇੱਥੋਂ ਕਿਉਂਕਿ ਮੈਂ ਕਈ ਵਾਰੀ ਖੋਲ੍ਹ ਲਿਆ ਆ, ਸੋ ਇੱਥੇ ਕੁਕੀਜ਼ ਦਾ ਚੱਕਰ ਆ, ਇੱਥੇ ਖੁੱਲ੍ਹਦਾ ਨਹੀਂ ਆ, ਦੇਖੋ ਤੁਹਾਨੂੰ ਦਿਖਾ ਦਿੰਦਾ, ਖੁੱਲ੍ਹ ਗਿਆ ਜੀ। ਸੋ ਇੱਥੇ ਨਿਊਜ਼ ਪੜ੍ਹੋ, ਦੇਸ਼ ਵਿਦੇਸ਼ ਦੀਆਂ, ਭਾਰਤ 'ਤੇ ਵੀ ਸੈਂਕਸ਼ਨਸ ਲੱਗਣ ਲੱਗੀਆਂ, ਕਿਉਂਕਿ ਨਹੀਂ ਅਸੀਂ 400 ਲਿਆ ਸੀ ਤੁਰਕੀ 'ਤੇ, ਉਹਨੀ ਸੈਂਕਸ਼ਨਸ ਲਾ ਦਿੱਤੀਆਂ ਸੀ ਅਮਰੀਕਾ ਨੇ, ਹਾਂਜੀ। ਅਤੇ ਕੁੱਤੀਆਂ ਬਿੱਲੀਆਂ ਵੀ ਯੂਕਰੇਨ ਤੋਂ ਪਹੁੰਚ ਚੁੱਕੇ ਆ, ਪੰਜਾਬੀ 'ਚ ਡੇਲੀ ਨਿਊਜ਼ ਇੱਥੇ ਪੜ੍ਹਿਆ ਕਰੋ, ਦੇਸ਼ ਵਿਦੇਸ਼ ਪੰਜਾਬ ਦੀਆਂ, ਹਾਂਜੀ। ਅਤੇ ਦੂਜਾ ਲਿੰਕ ਹੈ ਜੀ ਆਪਣੇ ਰੇਡੀਓ ਦਾ, ਜਿਹ 'ਤੇ ਕਲਿੱਕ ਕਰਕੇ ਜਿਹ ਤੋਂ ਸੈਂਟ ਸੈਂਟ ਆਪਾਂ ਨੂੰ ਇਕੱਠਾ ਹੁੰਦਾ ਆ, ਇੱਕ ਸਿਰੇ 'ਤੇ ਐਡ ਆਉਣੀ ਹੈ ਅਤੇ ਆਪਣੇ ਸਿਰ 'ਤੇ ਆਉਣੀ, ਹਾਂਜੀ। ਸੋ ਇੱਕ ਇਹ 'ਤੇ ਕਲਿੱਕ ਕਰ ਦੇਣਾ, ਹਾਂਜੀ, hindirradio.ca ਅਤੇ hindijaiswal.ca। ਓਕੇ ਜੀ, ਅਤੇ ਬਾਕੀ ਜਾਂਦੇ ਜਾਂਦੇ ਬਾਰ ਬਾਰ ਭਰਨ ਦੀ ਲੋੜ ਹੀ ਨਹੀਂ ਪੈਂਦੀ ਜੇ ਤੁਸੀਂ ਨਿਊਜ਼ ਪੜ੍ਹਨਾ ਚਾਹੁੰਦੇ ਡੇਲੀ hindijaiswal.ca ਦੀਆਂ। ਸੋ ਮੈਂ ਪਹਿਲਾਂ ਵੀ ਦੱਸਿਆ ਹੋਇਆ ਆ, ਆਪਣੇ ਮਾਤਾ ਪਿਤਾ ਜੀ ਸਭ ਦੇ ਫੋਨਾਂ 'ਚ ਲੈ ਕੇ ਭਰ ਦਿਓ, ਤੁਸੀਂ ਕਰਨਾ ਕੀ ਆ, ਇਹਨਾਂ 3 ਡੰਡੀਆਂ 'ਤੇ ਕਰਕੇ, ਜਾਂ ਐਪਲ ਦੇ ਫੋਨ 'ਚ ਹੋਰ ਤਰ੍ਹਾਂ ਆਉਂਦਾ, ਹਾਂਜੀ, ਅਤੇ ਐਡ ਟੂ ਹੋਮ ਸਕਰੀਨ ਕਰਕੇ ਚਾਲ ਜੀ ਐਡ ਕਰਤਾ, ਆ ਲਓ ਜੀ, ਬਾਰ ਬਾਰ WW ਭਰਨ ਦੀ ਲੋੜ ਹੀ ਨਹੀਂ, ਆ ਦੇਖੋ ਸਿੱਧਾ ਹੀ ਆ ਜਾਇਆ ਕਰਨਾ ਮੇਰੀ ਫੋਟੋ ਵਾਲਾ, ਇਹਤੇ ਕਰਕੇ ਨਿਊਜ਼ ਪੜ੍ਹਿਆ ਕਰੋ ਡੇਲੀ। ਓਕੇ ਜੀ, ਅਤੇ ਵੱਧੋ ਵੱਧ ਸਾਰਿਆਂ ਤੱਕ ਪਹੁੰਚਾਇਓ। ਸੋ ਨੈਣੀ ਚਾਹੀਦੀ ਆ, ਡੈਸਕ 'ਤੇ ਬਹਿਣ ਵਾਲੀ ਕੁੜੀ ਚਾਹੀਦੀ ਆ, ਰੇਡੀਓ ਲਈ ਮੈਨੂੰ ਮੁੰਡਾ ਜਾਂ ਕੁੜੀ ਚਾਹੀਦੀ ਆ ਸਰੀ 'ਚ, ਅਤੇ ਮੈਡਮ ਜੀ ਕੈਨੇਡਾ ਤੋਂ ਇਮੀਗ੍ਰੇਸ਼ਨ ਵਾਲੇ ਲੁਧਿਆਣੇ ਪਹੁੰਚ ਚੁੱਕੇ ਆ, ਉਹਨਾਂ ਕੋਲ ਤੁਸੀਂ ਕਦੋਂ ਜਾਓਗੇ ਉਹ ਵੀ ਦੱਸਦਾ। ਸਾਰੇ ਪਾਸੇ ਸ਼ੇਅਰ ਕਰਿਓ, ਅਤੇ ਜਾਓ ਜੀ ਯੂਕਰੇਨ, ਅਤੇ ਸਾਰਿਆਂ ਨੂੰ ਸਾਡੇ ਵੱਲੋਂ ਬੈਸਟ ਵਿਸ਼ਸ ਆ, ਅਤੇ ਮੋਲਦੋਵਾ ਵੀ ਯੂਰਪੀਅਨ ਯੂਨੀਅਨ 'ਚ ਆ ਜਾਣਾ, ਯੂਕਰੇਨ ਵੀ ਆ ਜਾਣਾ। ਬਸ ਇੱਕ ਗੱਲ ਆ, ਜਿਹੜਾ ਯੂਕਰੇਨ ਪਹੁੰਚ ਗਿਆ ਇਨ ਫਿਊਚਰ ਉਹਨਾਂ ਦਾ ਵਧੀਆ ਹੋਣਾ ਆ, ਜੰਗ ਤਾਂ ਮੁੱਕ ਜਾਣੀ ਆ, ਜੰਗ ਕਿਹੜਾ ਲੱਗੀ ਰਹਿਣੀ ਆ, ਪਰ ਤੇਲ ਨੇ ਪਟਾਕੇ ਪਾ ਦੇਣੇ ਮਿੱਤਰੋ, $120 'ਤੇ ਬੈਰਲ ਹੋ ਗਿਆ ਆ। ਬਾਈ ਮੈਂ ਤੁਹਾਨੂੰ ਦੱਸਾਂ, ਵੋਟਾਂ ਦੀ ਆਖਰੀ ਜਦੋਂ ਗੇੜ ਸਮਾਪਤ ਹੋਇਆ UP 'ਚ ਨਾ, ਘੱਟੋ ਘੱਟ 10-20-25 ਰੁਪਏ ਪੜਾਕਾ ਪੈਣਾ ਤੇਲ ਦਾ। ਸੋ ਸਾਰੇ ਕੈਨੇਡਾ 'ਚ ਵੀ ਬਹੁਤ ਮਹਿੰਗਾ ਹੋਇਆ, ਅਮਰੀਕਾ 'ਚ ਵੀ ਇੰਡੀਆ ਹੀ ਰਹਿ ਗਿਆ ਆ, ਬਹੁਤ ਮਹਿੰਗਾ ਹੋਣਾ, ਪਹਿਲਾਂ ਹੀ ਡਰੰਮ ਭਰ ਕੇ ਰੱਖ ਲਓ। ਮੇਰੀਆਂ ਗੱਲਾਂ ਤੁਸੀਂ ਸੁਣਦੇ ਨਹੀਂ ਹੁੰਦੇ, ਮੈਂ ਕਿਹਾ ਸੀ ਆਟਾ ਬਹੁਤ ਮਹਿੰਗਾ ਹੋਣਾ, ਸਰੀ 'ਚ ਆਟਾ ਰੁਪਏ $6 ਦਾ ਸੀ, $14 ਦਾ ਹੋ ਗਿਆ ਆ। ਸੋ ਆਟਾ, ਕਣਕ ਦਾ, ਮੱਕੀ ਦਾ, ਸਾਰੇ ਕੁਛ ਮਾਰਕੀਟਾਂ 'ਚ ਜਾਓ ਅਤੇ ਭਰ ਭਰ ਰੱਖ ਲਓ, ਮਹਿੰਗਾ ਬਹੁਤ ਕੁਛ ਹੋਣਾ, ਸਾਰਾ ਹੀ ਕੁਛ ਮਹਿੰਗਾ ਹੋਣਾ ਆ, ਜੌਂ, ਨਰਮਾ, ਕਪਾਹ, ਸਭ ਕੁਛ ਯਾਰ। ਸੋ ਬਾਈ ਜੀ ਆਪਣੀਆਂ ਘਰ ਵਾਲੀਆਂ ਨੂੰ, ਬਲੌਗਰਾਂ ਨੂੰ ਦੇਖਣਾ ਛੱਡੋ, ਉਹਦਾ ਪੈਸੇ ਕਮਾਉਂਦੇ ਆ, ਤੁਸੀਂ ਨੰਗ ਹੋ ਜਾਣਾ ਉਹਨਾਂ ਦੇ ਪਿੱਛੇ, ਮਹਿੰਗਾਈ ਬਹੁਤ ਵੱਧ ਰਹੀ ਆ। ਸੋ ਆਪਣਾ ਉਹ ਵਾਲਾ ਟਾਈਮ ਕਿਸੇ ਹੋਰ ਪਾਸੇ ਲਾਓ, ਨੈੱਟ ਤੋਂ ਕੋਈ ਸਕਿੱਲ ਸਿੱਖ ਕੇ ਕੋਈ ਪ੍ਰੋਡਕਟ ਤੁਸੀਂ ਵੇਚੋ। ਸੋ ਬਾਕੀ ਮਰਜ਼ੀ ਵੀ ਤੁਹਾਡੀ ਆ ਭਰਾਵੋ, ਤੁਹਾਨੂੰ ਬਿਹਤਰ ਪਤਾ ਵੀ ਕਿੱਦਾਂ ਘਰ ਬਾਰ ਚਲਾਉਣਾ, ਮੇਰਾ ਛੜੇ ਬੰਦੇ ਦਾ ਔਖਾ ਹੋਇਆ ਪਿਆ, ਇੰਨੀ ਮਹਿੰਗਾਈ 'ਚ ਤੁਸੀਂ ਪਤਾ ਨਹੀਂ ਕਿੱਦਾਂ ਘਰ ਬਾਰ ਚਲਾਈ ਜਾਂਦੇ ਆ। ਓਕੇ ਜੀ, ਅਤੇ ਲਿੰਕ ਪਾਤਾ ਯੂਕਰੇਨ ਦਾ, ਸਾਰਿਆਂ ਨੂੰ ਬੈਸਟ ਵਿਸ਼ਸ,
ਨੈਣੀ ਚਾਹੀਦੀ ਆ, ਰੇਡੀਓ ਲਈ ਕੁੜੀ ਜਾਂ ਮੁੰਡਾ ਚਾਹੀਦੇ ਆ, ਤੇ ਉਹ ਡੈਸਕ ਤੇ ਬਹਿਣ ਲਈ ਕੁੜੀ ਚਾਹੀਦੀ। ਓਕੇ, ਕਰ ਦਿਓ ਸ਼ੇਅਰ ਤੇ ਮਿਲਦੇ ਆ ਫਿਰ ਸਵੇਰ ਨੂੰ।